ਸਤਿ ਸ਼੍ਰੀ ਅਕਾਲ ਦੋਸਤੋ। ਕਾਨੂੰਨ ਕਹਿੰਦਾ ਹੈ ਜੇ ਕੋਈ ਲਾਵਾਰਿਸ ਲਾਸ਼ ਮਿਲੇ ਤਾਂ ਉਸ ਨੂੰ ਘੱਟ ਤੋਂ ਘੱਟ 72 ਘੰਟਿਆਂ ਲਈ ਮੋਰਚਰੀ ਵਿੱਚ ਰੱਖਣਾ ਜ਼ਰੂਰੀ ਹੁੰਦਾ ਹੈ। ਇਸ ਦੌਰਾਨ ਪਬਲਿਕ ਨੋਟਿਸ ਜਾਰੀ ਕੀਤਾ ਜਾਂਦਾ ਹੈ ਤਾਂ ਕਿ ਜੇ ਕੋਈ ਆਪਣਾ ਹੋਵੇ ਉਹ ਆ ਕੇ ਉਸ ਦੀ ਪਹਿਚਾਣ ਕਰ ਸਕੇ। ਪਰ ਪੰਜਾਬ ਦੇ ਅੰਮ੍ਰਿਤਸਰ ਵਿੱਚ ਲੱਗਦਾ ਸੀ ਜਿਵੇਂ ਕਾਨੂੰਨ ਦੇ ਰਖਵਾਲੇ ਹੀ ਇਸ ਨੂੰ ਨਜ਼ਰਅੰਦਾਜ਼ ਕਰ ਰਹੇ ਸਨ। ਇਹ ਲਵਾਰਿਸ ਲਾਸ਼ ਹੈ। लवारिस लाश हाँ हमें मालूम नहीं, पुलिस वाले कर गए। 6 ਅਗਸਤ 2005 ਨੂੰ ਆਊਟਲੁੱਕ ਇੰਡੀਆ ਦੀ ਇੱਕ ਰਿਪੋਰਟ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਦੋ ਨਹੀਂ, ਪੂਰੀਆਂ 2097 ਲਾਸ਼ਾਂ ਜਿਨ੍ਹਾਂ ਦਾ ਨਾ ਪੋਸਟਮਾਰਟਮ ਹੋਇਆ, ਨਾ ਪਹਿਚਾਣ ਮਿਲੀ ਤੇ ਨਾ ਹੀ ਕੋਈ ਆਖਰੀ ਸਲਾਮ। ਬਸ ਉਹਨਾਂ ਨੂੰ ਚੁੱਪਚਾਪ ਪੁਲਿਸ ਦੁਆਰਾ ਲਾਵਾਰਿਸ ਕਹਿ ਕੇ ਸਾੜ ਦਿੱਤਾ ਗਿਆ। ਹੁਣ ਸਭ ਤੋਂ ਵੱਡਾ ਸਵਾਲ ਇਹ ਸੀ, ਜੇ ਇਹ ਲਾਸ਼ਾਂ ਸੱਚੀ ਲਵਾਰਿਸ ਹਨ ਤਾਂ ਪੁਲਿਸ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਕਿਉਂ ਆਈ? ਇਹ ਕੋਈ ਆਰੋਪ ਨਹੀਂ ਸੀ, ਇਸ ਦਾ ਜਵਾਬ ਲੁਕਿਆ ਹੋਇਆ ਸੀ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦੇ ਪੁਰਾਣੇ ਰਜਿਸਟਰਸ ਵਿੱਚ, ਜਿੱਥੇ 1984 ਤੋਂ 1994 ਤੱਕ ਹੋਈ ਹਰ ਇੱਕ ਮੌਤ ਦਾ ਰਿਕਾਰਡ ਮੌਜੂਦ ਸੀ। ਜਦੋਂ ਇਹ ਰਜਿਸਟਰ ਖੁੱਲ੍ਹੇ ਤਾਂ ਇੱਕ ਹਿਲਾ ਦੇਣ ਵਾਲੀ ਤਸਵੀਰ ਸਾਹਮਣੇ ਆਈ। ਰਜਿਸਟਰ ਸਿਰਫ ਇਹ ਨਹੀਂ ਦੱਸਦੇ ਸਨ ਕਿ ਲਾਸ਼ ਲਾਵਾਰਿਸ ਹੈ, ਉਹਨਾਂ ਵਿੱਚ ਇਹ ਵੀ ਸਾਫ਼-ਸਾਫ਼ ਲਿਖਿਆ ਸੀ ਕਿ ਬੋਡੀ ਕਿਸ ਪੁਲਿਸ ਸਟੇਸ਼ਨ ਤੋਂ ਆਈ ਹੈ ਤੇ ਕਿੰਨੀ ਤਰੀਕ ਨੂੰ ਉਸ ਦਾ ਸੰਸਕਾਰ ਕੀਤਾ ਗਿਆ। ਹੁਣ ਸਵਾਲ ਹੋਰ ਗਹਿਰਾ ਹੋ ਗਿਆ ਕਿ ਇਹ ਲੋਕ ਪੁਲਿਸ ਨਾਲ ਕਿਵੇਂ ਜੁੜੇ ਸਨ? ਜੇ ਅਰੈਸਟ ਹੋਏ ਸੀ, ਅਰੈਸਟ ਵਾਰੰਟ ਕਿੱਥੇ ਹੈ? ਤੇ ਜੇ ਅਰੈਸਟ ਹੀ ਨਹੀਂ ਹੋਏ ਤਾਂ ਪੁਲਿਸ ਦਾ ਨਾਮ ਵਾਰ-ਵਾਰ ਉਹਨਾਂ ਰਜਿਸਟਰ ਵਿੱਚ ਕਿਉਂ ਆ ਰਿਹਾ? ਇਹ ਕੋਈ ਇੱਕ ਵਾਰ ਦੀ ਗਲਤੀ ਨਹੀਂ ਸੀ, ਇਹ ਸੋਚਿਆ ਸਮਝਿਆ ਜੁਰਮ ਸੀ, ਜਿੱਥੇ ਟਾਰਚਰ, ਫੇਕ ਐਨਕਾਊਂਟਰ ਤੇ ਗੈਰ ਕਾਨੂੰਨੀ ਸੰਸਕਾਰ ਸਭ ਕੁਝ ਸੋਚ ਸਮਝ ਕੇ ਕੀਤਾ ਜਾ ਰਿਹਾ ਸੀ। ਇਹ ਮੌਤ ਦਾ ਸਿਲਸਿਲਾ ਸਿਰਫ ਨੌਜਵਾਨਾਂ ਤੱਕ ਸੀਮਿਤ ਨਹੀਂ ਸੀ, ਇਸ ਵਿੱਚ ਬਜ਼ੁਰਗ, ਮਾਸੂਮ ਬੱਚੇ ਅਤੇ ਸਾਡੀਆਂ ਮਾਵਾਂ ਭੈਣਾਂ ਵੀ ਸਨ। ਜਿਨ੍ਹਾਂ ਨੂੰ ਲਾਵਾਰਿਸ ਕਹਿ ਕੇ ਸਿਰਫ ਇੱਕ ਗਿਣਤੀ ਬਣਾ ਦਿੱਤਾ ਗਿਆ। ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ, ਤਰਨਤਾਰਨ ਤੇ ਪੱਟੀ ਦੇ ਸ਼ਮਸ਼ਾਨ ਘਾਟਾਂ ਵਿੱਚ ਇੱਕ ਹੀ ਦਹਾਕੇ ਦੇ ਅੰਦਰ 2000 ਤੋਂ ਵੱਧ ਲੋਕਾਂ ਦਾ ਅੰਤਿਮ ਸੰਸਕਾਰ ਪੁਲਿਸ ਦੁਆਰਾ ਕੀਤਾ ਗਿਆ, ਜਦੋਂ ਕਿ ਪੂਰੇ ਪੰਜਾਬ ਵਿੱਚ 25000 ਤੋਂ ਵੱਧ ਗੈਰ ਕਾਨੂੰਨੀ ਸੰਸਕਾਰਾਂ ਦਾ ਦਾਅਵਾ ਕੀਤਾ ਜਾਂਦਾ ਹੈ। ਦੋਸਤੋ, ਇਸ ਪੈਟਰਨ ਨੂੰ ਸਭ ਤੋਂ ਪਹਿਲਾਂ ਜਿਸ ਨੇ ਨੋਟਿਸ ਕੀਤਾ ਉਸਨੇ ਆਪਣੀ ਪੂਰੀ ਜ਼ਿੰਦਗੀ ਇਹਨਾਂ ਲਾਵਾਰਿਸ ਲਾਸ਼ਾਂ ਨੂੰ ਉਹਨਾਂ ਦਾ ਨਾਮ ਵਾਪਸ ਦਿਵਾਉਣ ਵਿੱਚ ਲਾ ਦਿੱਤੀ। ਉਹ ਨਾ ਤਾਂ ਕੋਈ ਨੇਤਾ ਸਨ ਤੇ ਨਾ ਹੀ ਕੋਈ ਮਿਲੀਟੈਂਟ। ਉਹ ਅੰਮ੍ਰਿਤਸਰ ਦੇ ਕੋਆਪਰੇਟਿਵ ਬੈਂਕ ਵਿੱਚ ਇੱਕ ਡਾਇਰੈਕਟਰ ਦੇ ਤੌਰ ਤੇ ਕੰਮ ਕਰਦੇ ਸਨ ਤੇ ਉਹਨਾਂ ਦਾ ਨਾਮ ਸੀ ਸ਼ਹੀਦ ਜਸਵੰਤ ਸਿੰਘ ਖਾਲੜਾ। ਕਿ ਐ ਦੁਨੀਆ ਵਾਲਿਓ, ਤੁਸਾਂ ਸਾਨੂੰ ਅੱਤਵਾਦੀ ਆਖਿਆ, ਤੁਸਾਂ ਸਾਨੂੰ ਫਿਰਕਾ ਪ੍ਰਸਤ ਆਖਿਆ, ਪਰ ਜਿਨ੍ਹਾਂ ਨੂੰ ਤੁਸਾਂ ਅਮਨ ਦੇ ਮਸੀਹੇ ਆਖਿਆ ਸੀ, ਜਿਨ੍ਹਾਂ ਨੂੰ ਤੁਸਾਂ ਜਮਹੂਰੀਅਤ ਦੇ ਪੈਗੰਬਰ ਕਿਹਾ ਸੀ, ਉਹਨਾਂ ਦੀ ਅਸਲੀਅਤ ਜਾਣੋ ਤੇ ਸਾਨੂੰ ਦੱਸੋ ਕਿ ਆਖਰ ਅੱਤਵਾਦੀ ਕੌਣ ਹੈ ਤੇ ਸੱਤਵਾਦੀ ਕੌਣ ਹੈ। 1990 ਦੇ ਸ਼ੁਰੂਆਤੀ ਸਾਲਾਂ ਵਿੱਚ ਪੰਜਾਬ ਦੇ ਹਾਲਾਤ ਬਹੁਤ ਤਣਾਅਪੂਰਨ ਸਨ। ਉਸ ਸਮੇਂ ਖਾਲੜਾ ਜੀ ਕੁਝ ਹਿਊਮਨ ਰਾਈਟਸ ਦੇ ਮਾਮਲਿਆਂ ਵਿੱਚ ਗਾਇਬ ਹੋਏ ਲੋਕਾਂ ਦੇ ਪਰਿਵਾਰਾਂ ਦੀ ਮਦਦ ਕਰ ਰਹੇ ਸਨ। ਉਸੇ ਦੌਰ ਵਿੱਚ ਖਾਲੜਾ ਜੀ ਦੇ ਨਾਲ ਬੈਂਕ ਵਿੱਚ ਕੰਮ ਕਰਨ ਵਾਲੇ 2 ਸਾਥੀ ਵੀ ਅਚਾਨਕ ਗਾਇਬ ਹੋ ਜਾਂਦੇ ਹਨ, ਜਿਸ ਨਾਲ ਮਾਹੌਲ ਹੋਰ ਸੰਗੀਨ ਹੋ ਜਾਂਦਾ ਹੈ। ਪਰ ਕਹਾਣੀ ਨੇ ਨਵਾਂ ਮੋੜ ਉਦੋਂ ਲਿਆ ਜਦੋਂ ਇੱਕ ਪਰਿਵਾਰ ਮਦਦ ਲਈ ਉਹਨਾਂ ਕੋਲ ਪਹੁੰਚਿਆ। ਇਹ ਕੇਸ ਸੀ ਯੂਪੀ ਦੇ ਰਹਿਣ ਵਾਲੇ 65 ਸਾਲ ਦੇ ਪਿਆਰਾ ਸਿੰਘ ਦਾ। ਪਰਿਵਾਰ ਦਾ ਦਾਅਵਾ ਸੀ ਕਿ ਪੁਲਿਸ ਉਹਨਾਂ ਨੂੰ ਘਰ ਤੋਂ ਚੱਕ ਕੇ ਲੈ ਗਈ ਤੇ ਪੰਜਾਬ ਲੈ ਆਈ ਹੈ, ਪਰ ਉਸ ਤੋਂ ਬਾਅਦ ਉਹ ਕਦੇ ਵਾਪਿਸ ਨਹੀਂ ਆਏ। ਸੋਰਸਿਸ ਤੋਂ ਪਤਾ ਲੱਗਦਾ ਹੈ ਕਿ ਪਿਆਰਾ ਸਿੰਘ ਦਾ ਅੰਤਿਮ ਸੰਸਕਾਰ ਪੁਲਿਸ ਵੱਲੋਂ ਸ਼ਾਇਦ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਸ਼ਮਸ਼ਾਨ ਘਾਟ ਵਿੱਚ ਕਰ ਦਿੱਤਾ ਗਿਆ ਹੈ। ਸੱਚ ਦੀ ਤਸਦੀਕ ਲਈ ਜਸਵੰਤ ਸਿੰਘ ਖਾਲੜਾ ਜੀ ਆਪਣੇ ਸਾਥੀ ਜਸਪਾਲ ਸਿੰਘ ਢਿੱਲੋਂ ਦੇ ਨਾਲ ਉੱਥੇ ਪਹੁੰਚਦੇ ਨੇ ਤੇ ਉੱਥੇ ਜਾ ਕੇ ਜੋ ਸੱਚ ਸਾਹਮਣੇ ਆਇਆ ਉਹ ਹੈਰਾਨ ਕਰ ਦੇਣ ਵਾਲਾ ਸੀ। ਉਹਨਾਂ ਨੂੰ ਪਤਾ ਲੱਗਦਾ ਹੈ ਕਿ ਪੁਲਿਸ ਵੱਲੋਂ ਹਰ ਰੋਜ਼ 5 ਤੋਂ 6 ਲਾਸ਼ਾਂ ਤੇ ਕਦੇ-ਕਦੇ ਤਾਂ ਟਰੱਕ ਭਰ ਕੇ ਲਾਸ਼ਾਂ ਨੂੰ ਲਾਵਾਰਿਸ ਕਹਿ ਕੇ ਸਾੜਿਆ ਜਾ ਰਿਹਾ ਸੀ। If the authorities had ever wanted to know where people who were being abducted ended up, they may well have looked here. This is the Durgiana Mandir cremation ground in Amritsar. Cremation is a Hindu ritual also used by Sikhs where the body is returned to the cosmos. ਤੇ ਇਹ ਸਭ ਕੁਝ ਵਿਦ ਆਲ ਡਿਟੇਲਸ ਮਿਊਨਿਸਪਲ ਕਾਰਪੋਰੇਸ਼ਨ ਦੇ ਆਫੀਸ਼ੀਅਲ ਰਜਿਸਟਰ ਵਿੱਚ ਦਰਜ ਵੀ ਕੀਤਾ ਜਾ ਰਿਹਾ ਸੀ। ਜਦੋਂ ਅਸੀਂ ਕਿਹਾ ਕਿ ਸਾਨੂੰ ਤਾਂ ਹਿਸਾਬ ਚਾਹੀਦਾ ਹੈ ਤਾਂ ਉਹਨਾਂ ਸਾਨੂੰ ਕਿਹਾ ਕਿ ਇੱਕ ਥਾਂ ਤੋਂ ਹਿਸਾਬ ਮਿਲ ਸਕਦਾ ਹੈ। ਲਾਸ਼ਾਂ ਸਾਨੂੰ ਪੁਲਿਸ ਦਿੰਦੀ ਸੀ ਤੇ ਬਾਲਣ ਸਾਨੂੰ ਮਿਊਨਿਸਪਲ ਕਮੇਟੀ ਦਿੰਦੀ ਸੀ। ਦੋਸਤੋ, ਮਿਊਨਿਸਪਲ ਕਾਰਪੋਰੇਸ਼ਨ ਇਹ ਸਭ ਇਸ ਲਈ ਦਰਜ ਕਰ ਰਹੀ ਸੀ ਕਿਉਂਕਿ ਜਦੋਂ ਵੀ ਕਿਸੇ ਲਾਵਾਰਿਸ ਲਾਸ਼ ਦਾ ਅੰਤਿਮ ਸੰਸਕਾਰ ਹੁੰਦਾ ਹੈ ਤਾਂ ਕਾਨੂੰਨੀ ਤੌਰ ਤੇ ਉਸ ਦੀ ਪੂਰੀ ਡਿਟੇਲ ਰਿਕਾਰਡ ਕਰਨੀ ਲਾਜ਼ਮੀ ਹੁੰਦੀ ਹੈ। ਨਾ ਸਿਰਫ ਰਿਕਾਰਡ, ਸੰਸਕਾਰ ਲਈ ਜ਼ਰੂਰੀ ਸਮਾਨ ਜਿਵੇਂ ਕਿ ਬਾਲਣ,
ਮਿਊਨਿਸਪਲ ਕਾਰਪੋਰੇਸ਼ਨ ਦੁਆਰਾ ਹੀ ਪ੍ਰੋਵਾਈਡ ਕਰਵਾਇਆ ਜਾਂਦਾ। ਇਸ ਖੋਜ ਤੋਂ ਬਾਅਦ ਜਸਵੰਤ ਸਿੰਘ ਖਾਲੜਾ ਜੀ ਨੂੰ ਪੂਰੀ ਸੱਚਾਈ ਸਮਝ ਆ ਜਾਂਦੀ ਹੈ। ਉਹ ਦੇਖ ਰਹੇ ਸਨ ਕਿ ਕਿਵੇਂ ਸਿਸਟਮ ਲੋਕਾਂ ਦੀ ਜ਼ਿੰਦਗੀ ਨਾਲ ਖੇਡ ਰਿਹਾ ਸੀ। ਫਿਰ ਖਾਲੜਾ ਜੀ ਸਾਰੇ ਸਬੂਤ ਇਕੱਠੇ ਕਰਨਾ ਸ਼ੁਰੂ ਕਰ ਦਿੰਦੇ ਆ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਆ ਸਕੇ। ਦੋਸਤੋ, ਇਹ ਉਹ ਸਮਾਂ ਸੀ ਜਦੋਂ ਪੰਜਾਬ ਵਿੱਚ ਟੈਰਰਿਜ਼ਮ ਤੇ ਕਾਊਂਟਰ ਇਨਸਰਜੈਂਸੀ ਆਪਰੇਸ਼ਨ ਆਪਣੇ ਪੀਕ ਤੇ ਸਨ। ਪੰਜਾਬ ਇੱਕ ਬੜੀ ਦੁਖਦਾਈ ਹਾਲਤ 'ਚ ਲੰਘ ਰਿਹਾ। ਅਸੀਂ ਜਦੋਂ ਵੀ ਅਖਬਾਰ ਸਵੇਰ ਨੂੰ ਚੁੱਕ ਕੇ ਦੇਖਦੇ ਹਾਂ ਤੇ ਕਿਸੇ ਦਾ ਧਿਆਨ ਇਸ ਗੱਲ ਵੱਲ ਨਹੀਂ ਜਾਂਦਾ ਕਿ ਬੱਸਾਂ ਦੇ ਕਿਰਾਏ ਵੱਧ ਗਏ ਆ, ਕਿ ਘੇਰਾ ਜਾਂ ਖੰਡ ਦਾ ਭਾਅ ਵੱਧ ਗਿਆ। ਸਭ ਤੋਂ ਪਹਿਲਾਂ ਅਖਬਾਰ ਦੀ ਕਿਸ ਸੁਰਖੀ ਤੇ ਨਜ਼ਰ ਜਾਂਦੀ ਹੈ ਕਿ ਕਿੰਨੇ ਬੰਦੇ ਜਿਹੜੇ ਆ ਉਹ ਦਹਿਸ਼ਤ ਪਸੰਦਾਂ ਹੱਥੋਂ ਮਾਰੇ ਗਏ ਆ ਤੇ ਕਿੰਨੇ ਬੰਦੇ ਜਿਹੜੇ ਆ ਪੁਲਿਸ ਹੱਥੋਂ ਮਾਰੇ ਗਏ ਆ। ਇੱਕ ਪਾਸੇ ਤਾਂ ਪੁਲਿਸ ਤੇ ਲਾਅ ਐਂਡ ਆਰਡਰ ਮੇਨਟੇਨ ਕਰਨ ਦਾ ਪ੍ਰੈਸ਼ਰ ਸੀ ਤੇ ਦੂਜੇ ਪਾਸੇ ਹਜ਼ਾਰਾਂ ਪਰਿਵਾਰ ਕੋਰਟ ਦੇ ਚੱਕਰ ਲਾ ਰਹੇ ਸਨ। ਉਹਨਾਂ ਦਾ ਦਾਅਵਾ ਸੀ ਕਿ ਪੁਲਿਸ ਉਹਨਾਂ ਦੇ ਫੈਮਿਲੀ ਮੈਂਬਰ ਨੂੰ ਇੰਟਰੋਗੇਸ਼ਨ ਲਈ ਲੈ ਗਈ, ਪਰ ਉਸ ਤੋਂ ਬਾਅਦ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਿਆ। 16 ਸਾਲ ਦਾ ਮੇਰਾ ਵੀਰ ਝੋਨੇ ਨੂੰ ਪਾਣੀ ਲਾਉਂਦਾ, ਬਲਦੇਵ ਸਿੰਘ ਨੇ ਫੜ ਕੇ ਗੋਲੀਆਂ ਮਾਰ ਕੇ ਮਾਰ ਦਿੱਤਾ। ਹੁਣ ਜਸਵੰਤ ਸਿੰਘ ਖਾਲੜਾ ਜੀ ਨੇ ਉਹ ਕਦਮ ਚੱਕਿਆ ਜੋ ਸਿਸਟਮ ਐਕਸਪੈਕਟ ਵੀ ਨਹੀਂ ਕਰ ਰਿਹਾ ਸੀ। ਉਹਨਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਰਿਕਾਰਡਸ ਦੇ ਹਿਸਾਬ ਨਾਲ ਜਿਨ੍ਹਾਂ ਲੋਕਾਂ ਦੇ ਸੰਸਕਾਰ ਹੋਏ ਸਨ ਉਹਨਾਂ ਦੀਆਂ ਫੈਮਿਲੀਜ਼ ਨੂੰ ਮਿਲਣਾ ਸ਼ੁਰੂ ਕੀਤਾ ਅਤੇ ਸਭ ਦੀਆਂ ਡਿਟੇਲਸ ਰਿਕਾਰਡ ਕਰਨ ਲੱਗ ਪਏ। ਫਿਰ ਉਹਨਾਂ ਨੇ ਗਾਇਬ ਹੋਏ ਲੋਕਾਂ ਦੀ ਡਿਟੇਲਸ ਨੂੰ ਮਿਊਨਿਸਪਲ ਰਜਿਸਟਰ ਨਾਲ ਕੰਪੇਅਰ ਕੀਤਾ ਤੇ ਜੋ ਨਤੀਜਾ ਸਾਹਮਣੇ ਆਇਆ ਉਹ ਸੱਚਮੁੱਚ ਹੈਰਾਨ ਕਰ ਦੇਣ ਵਾਲਾ ਸੀ। ਬਹੁਤ ਕੇਸਿਸ ਵਿੱਚ ਨਾਮ, ਤਰੀਕ, ਏਰੀਆ ਤੇ ਪੁਲਿਸ ਸਟੇਸ਼ਨ ਦੀਆਂ ਡਿਟੇਲਸ ਬਿਲਕੁਲ ਮੈਚ ਕਰ ਰਹੀਆਂ ਸਨ। ਇਹ ਕੋਈ ਇਤਫਾਕ ਨਹੀਂ ਸੀ, ਇਹ ਇੱਕ ਸਾਫ਼ ਪੈਟਰਨ ਸੀ ਜੋ ਸਾਫ਼-ਸਾਫ਼ ਦਿਖਾ ਰਿਹਾ ਸੀ ਕਿ ਕਿਸ ਤਰ੍ਹਾਂ ਸਿਸਟਮ ਲੋਕਾਂ ਨੂੰ ਗਾਇਬ ਕਰਕੇ ਲਾਵਾਰਿਸ ਬਣਾ ਰਿਹਾ ਸੀ। ਇਸ ਪੈਟਰਨ ਨੂੰ ਖਾਲੜਾ ਜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਲੈ ਗਏ, ਪਰ ਕੋਰਟ ਨੇ ਸੋਲਿਡ ਪ੍ਰੂਫ ਨਾ ਹੋਣ ਕਰਕੇ ਕੇਸ ਨੂੰ ਖਾਰਜ ਕਰ ਦਿੱਤਾ। ਪਰ ਖਾਲੜਾ ਜੀ ਰੁਕਣ ਵਾਲੇ ਨਹੀਂ ਸਨ। ਉਹ 16 ਜਨਵਰੀ 1995 ਨੂੰ ਚੰਡੀਗੜ੍ਹ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ। ਉਹ ਮੀਡੀਆ ਨੂੰ ਦੱਸਦੇ ਹਨ ਕਿ ਜੂਨ 1984 ਤੋਂ 1994 ਦੇ ਅੰਤ ਤੱਕ ਉਹਨਾਂ ਨੇ 2000 ਤੋਂ ਵੱਧ ਗੈਰ ਕਾਨੂੰਨੀ ਸੰਸਕਾਰ ਆਇਡੈਂਟੀਫਾਈ ਕਰੇ ਨੇ। ਤਾਂ ਅਸੀਂ ਇੱਕ ਰਫ ਜਿਹਾ ਐਸਟੀਮੇਟ ਦੁਨੀਆ ਦੇ ਸਾਹਮਣੇ ਰੱਖਿਆ ਕਿ ਇਕੱਲੇ ਅੰਮ੍ਰਿਤਸਰ ਜ਼ਿਲ੍ਹੇ 'ਚ 2000 ਬੱਚੇ ਲਾਪਤਾ ਹੈ। ਸਰਕਾਰ ਸਾਨੂੰ ਦੱਸੇ ਕਿ ਉਹ ਕਿੱਥੇ ਨੇ। ਫਿਰ ਉਸ ਤੋਂ 2 ਦਿਨ ਬਾਅਦ ਉਸ ਸਮੇਂ ਦੇ ਡਾਇਰੈਕਟਰ ਜਨਰਲ ਆਫ ਪੁਲਿਸ KPS ਗਿੱਲ ਅੰਮ੍ਰਿਤਸਰ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਹ ਦਾਅਵਿਆਂ ਨੂੰ ਰੱਦ ਕਰ ਦਿੰਦੇ। I have allegations of systemic use of torture, of illegal cremations. No, there were no illegal cremations. You see, There weren't 2,000 illegal cremations. No. With ਪਰ ਜਸਵੰਤ ਸਿੰਘ ਖਾਲੜਾ ਜੀ ਆਪਣੇ ਸਟੈਂਡ ਤੇ ਕਾਇਮ ਰਹਿੰਦੇ ਹਨ। ਉਹ KPS ਗਿੱਲ ਨੂੰ ਲਲਕਾਰਦੇ ਹਨ ਅਤੇ ਸੱਚਾਈ ਨੂੰ ਦੁਨੀਆ ਸਾਹਮਣੇ ਲੈ ਕੇ ਆਉਣ ਦਾ ਵਾਅਦਾ ਕਰਦੇ ਹਨ। ਇੱਕ ਚੈਲੰਜ ਸੀਗਾ ਸਾਨੂੰ, ਇੱਕ ਚੈਲੰਜ ਸੀ ਉਸ ਹਕੀਕਤ ਨੂੰ ਜਿਹੜੀ ਅਸੀਂ ਸਾਹਮਣੇ ਲਿਆਉਣਾ ਚਾਹੁੰਦੇ ਸਾਂ। ਉਹ ਇਹ ਵੀ ਜਾਣਦੇ ਸਨ ਕਿ ਇਹ ਲੜਾਈ ਬਹੁਤ ਖਤਰਨਾਕ ਹੈ, ਪਰ ਉਹਨਾਂ ਨੇ ਆਪਣਾ ਮਨ ਬਣਾ ਲਿਆ ਸੀ ਸੱਚ ਲਈ ਖੜੇ ਰਹਿਣਾ ਹੈ, ਕੀਮਤ ਚਾਹੇ ਜੋ ਮਰਜ਼ੀ ਹੋਵੇ। ਹੁਣ ਜਸਵੰਤ ਸਿੰਘ ਖਾਲੜਾ ਜੀ ਨੇ ਆਪਣੀ ਆਵਾਜ਼ ਸਿਰਫ ਪੰਜਾਬ ਤੱਕ ਸੀਮਿਤ ਨਹੀਂ ਰੱਖੀ। ਉਹ ਆਪਣੀ ਇਨਵੈਸਟੀਗੇਸ਼ਨ UK, ਕੈਨੇਡਾ ਐਂਡ ਅਮਰੀਕਾ ਤੱਕ ਲੈ ਜਾਂਦੇ ਹਨ। ਉੱਥੇ ਰਹਿੰਦੇ ਪੰਜਾਬੀਆਂ ਅਤੇ ਹਿਊਮਨ ਰਾਈਟਸ ਗਰੁੱਪ ਨਾਲ ਆਪਣੇ ਦਾਅਵੇ ਸ਼ੇਅਰ ਕਰਦੇ ਹਨ। ਉਹਨਾਂ ਨੂੰ ਇਹ ਕਲੀਅਰ ਹੋ ਗਿਆ ਸੀ ਕਿ ਸਿਰਫ ਸਟੇਟ ਲੈਵਲ ਤੇ ਸੱਚ ਸਾਹਮਣੇ ਨਹੀਂ ਆ ਸਕਦਾ। ਉਹ ਚਾਹੁੰਦੇ ਸਨ ਕਿ ਇਹ ਮਾਮਲਾ ਇੰਟਰਨੈਸ਼ਨਲ ਅਟੈਂਸ਼ਨ ਪਾਵੇ ਤਾਂ ਜੋ ਸੱਚਾਈ ਨੂੰ ਦਬਾਇਆ ਨਾ ਜਾ ਸਕੇ। ਫਿਰ ਜਸਵੰਤ ਸਿੰਘ ਖਾਲੜਾ ਜੀ ਕਮੇਟੀ ਫਾਰ ਇਨਫੋਰਮੇਸ਼ਨ ਐਂਡ ਇਨੀਸ਼ੀਏਟਿਵ ਔਨ ਪੰਜਾਬ ਦੇ ਜ਼ਰੀਏ ਮਾਮਲੇ ਨੂੰ ਸੁਪਰੀਮ ਕੋਰਟ ਆਫ ਇੰਡੀਆ ਤੱਕ ਲੈ ਜਾਂਦੇ ਹਨ। ਜਿਵੇਂ ਹੀ ਇਹ ਮਾਮਲਾ ਦੇਸ਼ ਦੀ ਸਭ ਤੋਂ ਉੱਚੀ ਅਦਾਲਤ ਤੱਕ ਪਹੁੰਚਿਆ ਤਾਂ ਹਾਲਾਤ ਬਦਲਣ ਲੱਗੇ। ਹੁਣ ਇਹ ਇੱਕ ਆਰੋਪ ਨਹੀਂ ਰਿਹਾ, ਇਹ ਇੱਕ ਜੁਡੀਸ਼ੀਅਲ ਇਨਕੁਆਇਰੀ ਦਾ ਮਾਮਲਾ ਬਣ ਚੁੱਕਿਆ ਸੀ। ਸ਼ੁਰੂਆਤ ਵਿੱਚ ਜੁਡੀਸ਼ਰੀ ਵੀ ਹਿਚਕਿਚਾ ਰਹੀ ਸੀ, ਪਰ ਫੈਸਲਾ ਉਦੋਂ ਬਦਲਿਆ ਜਦੋਂ ਉਹਨਾਂ ਦੇ ਸਾਹਮਣੇ ਕੁਝ ਦਰਦਨਾਕ ਐਫੀਡੇਵਿਟਸ ਪੇਸ਼ ਕੀਤੇ ਗਏ। ਇਹਨਾਂ ਵਿੱਚੋਂ ਇੱਕ ਐਫੀਡੇਵਿਟ ਸੀ ਇੱਕ ਬੇਬਸ ਬਾਪ ਬਲਦੇਵ ਸਿੰਘ ਦਾ, ਜਿਸ ਦੇ ਪੁੱਤਰ ਨੂੰ ਪੁਲਿਸ ਸਿਨੇਮਾ ਹਾਲ ਤੋਂ ਚੁੱਕ ਕੇ ਲੈ ਗਈ ਸੀ। ਇੱਕ ਦਿਨ ਬਲਦੇਵ ਸਿੰਘ ਆਪਣੇ ਸੋਰਸਿਸ ਤੋਂ ਪਤਾ ਕਰਕੇ ਆਪਣੇ ਪੁੱਤਰ ਨੂੰ ਲੱਭਦੇ ਦੁਰਗਿਆਣਾ ਮੰਦਿਰ ਸ਼ਮਸ਼ਾਨ ਘਾਟ ਤੱਕ ਪਹੁੰਚ ਜਾਂਦੇ ਹਨ। ਉਹ ਉੱਥੇ ਜਾ ਕੇ ਦੇਖਦੇ ਹਨ ਕਿ ਪੁਲਿਸ ਨੇ ਕਿਸੇ ਲਾਸ਼ ਨੂੰ ਅੱਗ ਲਾਈ ਹੁੰਦੀ ਹੈ ਤੇ ਬਲਦੇਵ ਸਿੰਘ ਉਸ ਅੱਗ ਵਿੱਚੋਂ ਆਪਣੇ ਪੁੱਤਰ ਦੀ ਅੱਧੀ ਸੜੀ ਹੋਈ ਲਾਸ਼ ਨੂੰ ਬਾਹਰ ਕੱਢ ਕੇ ਦੇਖ ਲੈਂਦੇ ਹਨ। ਫਿਰ ਜਦੋਂ ਉੱਥੇ ਕੋਈ ਬੰਦਾ ਨਹੀਂ ਤੇ ਪੁਲਿਸ ਅੱਗ ਲਾ ਕੇ ਤੁਰ ਆਈ ਸੀ ਤੇ ਅਸੀਂ ਜਾ ਕੇ ਫਿਰ ਲੱਕੜਾਂ ਲਾ ਕੇ, ਮੈਂ ਸਿਰ ਨੂੰ ਅੱਗ ਲੱਗੀ ਮਾੜੀ ਮਾੜੀ ਤੇ ਮੈਂ ਲੱਕੜਾਂ ਲਾ ਕੇ ਵੇਖੀਆਂ। ਮੈਂ ਆਪਣੇ ਫਿਰ ਅੱਖੀਂ ਲੜਕੇ ਨੂੰ ਪਛਾਣਿਆ ਵੀ ਇਹ ਲੜਕਾ ਮੇਰਾ। ਇਸ ਇੱਕ ਗਵਾਹੀ ਨੇ ਪੂਰੇ ਮਾਮਲੇ ਦੀ ਡਾਇਰੈਕਸ਼ਨ ਹੀ ਬਦਲ ਦਿੱਤੀ ਤੇ ਸੁਪਰੀਮ ਕੋਰਟ ਨੂੰ CBI ਇਨਵੈਸਟੀਗੇਸ਼ਨ ਲਈ ਮਜਬੂਰ ਕਰ ਦਿੱਤਾ ਅਤੇ ਇਸ ਮੋੜ ਤੇ ਕੁਝ ਲੋਕਾਂ ਲਈ ਜਸਵੰਤ ਸਿੰਘ ਖਾਲੜਾ ਜੀ ਹੁਣ ਇੱਕ ਚੁਣੌਤੀ ਬਣ ਚੁੱਕੇ ਸਨ। ਉਹਨਾਂ ਨੂੰ ਰੋਕਣ ਲਈ ਤਰਨਤਾਰਨ ਵਿੱਚ SSP ਅਜੀਤ ਸਿੰਘ ਸੰਧੂ ਦੀ ਤੈਨਾਤੀ ਕੀਤੀ ਜਾਂਦੀ ਹੈ।
ਜੋ ਪਹਿਲਾਂ ਹੀ ਗੁੰਮਸ਼ੁਦਾ ਕੇਸਿਸ ਨਾਲ ਜੁੜੇ ਹੋਏ ਵਿਵਾਦਾਂ ਦਾ ਸਾਹਮਣਾ ਕਰ ਰਹੇ ਸਨ। ਹੁਣ ਖਾਲੜਾ ਜੀ ਨੂੰ ਗਾਇਬ ਕਰਨ ਦੀਆਂ ਧਮਕੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਪਰ ਉਹ ਡਰਨ ਵਾਲਿਆਂ ਚੋਂ ਨਹੀਂ ਸਨ। ਪਰ ਫਿਰ 6 ਸਤੰਬਰ 1995 ਸਵੇਰ ਦੇ ਲਗਭਗ 9 ਵਜੇ ਅੰਮ੍ਰਿਤਸਰ ਦੇ ਕਬੀਰ ਪਾਰਕ ਏਰੀਆ ਵਿੱਚ ਜਸਵੰਤ ਸਿੰਘ ਖਾਲੜਾ ਜੀ ਆਪਣੀ ਕਾਰ ਧੋ ਰਹੇ ਸਨ। ਅਚਾਨਕ 2 ਗੱਡੀਆਂ ਘਰ ਦੇ ਅੱਗੇ ਆ ਕੇ ਰੁਕ ਜਾਂਦੀਆਂ ਹਨ। ਕੁਝ ਲੋਕ ਪੁਲਿਸ ਯੂਨੀਫਾਰਮ ਤੇ ਕੁਝ ਸਾਦੇ ਕੱਪੜਿਆਂ ਵਿੱਚ, ਤੇ ਉਹ ਖਾਲੜਾ ਜੀ ਨੂੰ ਗਨ ਪੁਆਇੰਟ ਤੇ ਜ਼ਬਰਦਸਤੀ ਗੱਡੀ ਵਿੱਚ ਬਿਠਾ ਕੇ ਲੈ ਜਾਂਦੇ ਹਨ। I immediately came here and I saw a van had stopped in front of this house and abducted Mr. Khalda at gunpoint. ਦੋਸਤੋ, ਇਹ ਉਹ ਆਖਰੀ ਪਲ ਸੀ ਜਦੋਂ ਖਾਲੜਾ ਜੀ ਨੂੰ ਆਖਰੀ ਵਾਰ ਦੇਖਿਆ ਗਿਆ ਸੀ। ਇਸ ਤੋਂ ਬਾਅਦ ਨਾ ਤਾਂ ਉਹਨਾਂ ਦੀ ਕੋਈ ਗ੍ਰਿਫਤਾਰੀ ਦਾ ਰਿਕਾਰਡ ਮਿਲਦਾ ਹੈ ਅਤੇ ਨਾ ਹੀ ਕਿਸੇ ਕੋਰਟ ਦੇ ਸਾਹਮਣੇ ਉਹਨਾਂ ਨੂੰ ਪੇਸ਼ ਕੀਤਾ ਜਾਂਦਾ ਹੈ। ਜੋ ਬੰਦਾ ਗੁੰਮਸ਼ੁਦਾ ਲੋਕਾਂ ਦਾ ਰਿਕਾਰਡ ਲੱਭ ਰਿਹਾ ਸੀ, ਉਹ ਖੁਦ ਹੀ ਸਰਕਾਰੀ ਰਿਕਾਰਡ ਤੋਂ ਗੁੰਮ ਹੋ ਜਾਂਦਾ ਹੈ। Khalda was quite clearly told that he can also become an unidentified body, and today Khalda is not there. ਪਰ ਉਹਨਾਂ ਦੀ ਪਤਨੀ ਚੁੱਪ ਬੈਠਣ ਵਾਲਿਆਂ ਚੋਂ ਨਹੀਂ ਸਨ। 6 ਸਤੰਬਰ ਦੀ ਇਸ ਘਟਨਾ ਤੋਂ ਬਾਅਦ ਅਸੀਂ 8 ਤਰੀਕ ਨੂੰ ਹੀ ਸੁਪਰੀਮ ਕੋਰਟ ਵਿੱਚ ਚਲੇ ਗਏ। ਸੁਪਰੀਮ ਕੋਰਟ ਵਿੱਚ ਹੈਬੀਅਸ ਕਾਰਪਸ ਨਾਮ ਦੀ ਪਟੀਸ਼ਨ ਫਾਈਲ ਕਰ ਦਿੰਦੇ ਹਨ। ਦੋਸਤੋ, ਇਹ ਇੱਕ ਅਜਿਹਾ ਕਾਨੂੰਨੀ ਤਰੀਕਾ ਹੈ ਜਿੱਥੇ ਕੋਰਟ ਸਿੱਧਾ ਸਵਾਲ ਪੁੱਛਦਾ ਹੈ ਕਿ ਬੰਦਾ ਕਿੱਥੇ ਹੈ ਤੇ ਉਸ ਨੂੰ ਕੋਰਟ ਦੇ ਅੱਗੇ ਪੇਸ਼ ਕੀਤਾ ਜਾਵੇ। ਜੱਜ ਸਾਹਿਬਾਨ ਨੇ ਪੰਜਾਬ ਸਰਕਾਰ ਨੂੰ ਇਹ ਪੁੱਛਿਆ ਵੀ ਬੰਦੇ ਨੂੰ ਪੇਸ਼ ਕਰੋ। 8 ਦਿਨਾਂ ਦਾ ਹੀ ਸਿਰਫ ਟਾਈਮ ਦਿੱਤਾ ਸੀਗਾ ਵੀ ਪੇਸ਼ ਕਰੋ। ਕੋਰਟ ਇਸ ਮਾਮਲੇ ਨੂੰ ਸੀਰੀਅਸ ਲੈਂਦੀ ਹੈ ਅਤੇ 13 ਅਕਤੂਬਰ 1995 ਨੂੰ ਇਨਵੈਸਟੀਗੇਸ਼ਨ CBI ਨੂੰ ਸੌਂਪ ਦਿੰਦੀ ਹੈ। ਹੁਣ CBI ਦਾ ਫੋਕਸ ਸਿਰਫ 2 ਸਵਾਲਾਂ ਤੇ ਹੁੰਦਾ ਹੈ। ਪਹਿਲਾ, ਜਸਵੰਤ ਸਿੰਘ ਖਾਲੜਾ ਜੀ ਕਿੱਥੇ ਨੇ, ਤੇ ਦੂਜਾ ਕਿ ਉਹਨਾਂ ਦਾ ਲਗਾਇਆ ਹੋਇਆ 2097 ਲਾਸ਼ਾਂ ਦਾ ਇਲਜ਼ਾਮ ਸੱਚ ਹੈ। CBI ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ ਅਤੇ ਕਈ ਪੁਲਿਸ ਅਫਸਰ ਦੇ ਬਿਆਨ ਰਿਕਾਰਡ ਕਰਦੀ ਹੈ। ਪੁਲਿਸ ਅਫਸਰ ਕਿੱਕਰ ਸਿੰਘ ਆਪਣੇ ਸਟੇਟਮੈਂਟ ਵਿੱਚ ਦੱਸਦੇ ਹਨ ਕਿ ਜਦੋਂ ਉਹਨਾਂ ਨੇ ਜਸਵੰਤ ਸਿੰਘ ਖਾਲੜਾ ਜੀ ਨੂੰ ਕਸਟਡੀ ਵਿੱਚ ਵੇਖਿਆ ਤਾਂ ਉਹ ਬਹੁਤ ਹੀ ਕਮਜ਼ੋਰ ਹਾਲ ਵਿੱਚ ਸਨ। ਉਹਨਾਂ ਦੀ ਦਾੜੀ ਤੇ ਕੇਸ ਜ਼ਬਰਦਸਤੀ ਉਖਾੜੇ ਗਏ ਸਨ। ਸਰੀਰ ਤੇ ਮਾਰ ਕੁਟਾਈ ਦੇ ਨਿਸ਼ਾਨ ਸਨ। ਉਹ ਨਾ ਤਾਂ ਆਪ ਖਾਣਾ ਖਾ ਸਕਦੇ ਸਨ ਅਤੇ ਨਾ ਹੀ ਉਹ ਤੁਰ ਸਕਦੇ ਸਨ। ਸਪੈਸ਼ਲ ਆਫੀਸਰ ਕੁਲਦੀਪ ਸਿੰਘ ਨੇ ਵੀ ਦੱਸਿਆ ਕਿ ਉਹਨਾਂ ਨੇ ਖਾਲੜਾ ਜੀ ਨੂੰ ਕਸਟਡੀ ਵਿੱਚ ਜਿੰਦਾ ਵੇਖਿਆ ਸੀ ਤੇ ਉਹਨਾਂ ਨੂੰ ਲਗਾਤਾਰ ਟੌਰਚਰ ਕੀਤਾ ਜਾ ਰਿਹਾ ਸੀ। ਉਹ ਇਹ ਵੀ ਦੱਸਦੇ ਹਨ ਕਿ ਪੰਜਾਬ ਦੇ DGP KPS ਗਿੱਲ SSP ਅਜੀਤ ਸਿੰਘ ਸੰਧੂ ਦੇ ਘਰ ਵਿੱਚ ਖਾਲੜਾ ਜੀ ਨੂੰ ਅੱਧੇ ਘੰਟੇ ਲਈ ਇੰਟੈਰੋਗੇਟ ਕਰਦੇ ਹਨ। CBI ਦੇ ਰਿਕਾਰਡਸ ਮੁਤਾਬਿਕ ਜਸਵੰਤ ਸਿੰਘ ਖਾਲੜਾ ਜੀ ਨੂੰ ਤਰਨਤਾਰਨ ਏਰੀਆ ਦੀ ਕਸਟਡੀ ਵਿੱਚ ਰੱਖਿਆ ਗਿਆ ਸੀ ਅਤੇ ਬਾਅਦ ਵਿੱਚ 2 ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਹਨ ਤੇ ਲਾਸ਼ ਨੂੰ ਦਰਿਆ ਵਿੱਚ ਸੁੱਟ ਦਿੱਤਾ ਜਾਂਦਾ ਹੈ। CBI ਵਿਟਨੈਸ ਸਟੇਟਮੈਂਟ ਤੇ ਕਸਟਡੀ ਰਿਕਾਰਡ ਦੇ ਆਧਾਰ ਤੇ ਮਰਡਰ ਕੇਸ ਤਿਆਰ ਕਰਦੀ ਹੈ ਅਤੇ ਲਗਭਗ 3 ਸਾਲ ਦੀ ਇਨਵੈਸਟੀਗੇਸ਼ਨ ਤੋਂ ਬਾਅਦ 2 ਮਾਰਚ 1998 ਨੂੰ CBI ਕੋਰਟ ਵਿੱਚ ਚਾਰਜ ਸ਼ੀਟ ਫਾਈਲ ਕਰ ਦਿੰਦੀ ਹੈ। ਜਦੋਂ CBI ਖਾਲੜਾ ਜੀ ਦੀ ਮਰਡਰ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਸੀ ਤਾਂ ਦੂਜੇ ਪਾਸੇ ਸੁਪਰੀਮ ਕੋਰਟ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਨੂੰ ਜ਼ਿੰਮੇਵਾਰੀ ਦਿੰਦੀ ਹੈ ਕਿ ਉਹ ਗੈਰ ਕਾਨੂੰਨੀ ਸੰਸਕਾਰਾਂ ਦੇ ਕੇਸਿਸ ਨੂੰ ਐਗਜ਼ਾਮਿਨ ਕਰੇ ਜੋ ਖਾਲੜਾ ਜੀ ਨੇ ਰਿਕਾਰਡਸ ਵਿੱਚੋਂ ਲੱਭੇ ਸਨ, ਖਾਸ ਕਰਕੇ ਵਿਕਟਮ ਆਇਡੈਂਟੀਫਿਕੇਸ਼ਨ ਐਂਡ ਕੰਪਨਸੇਸ਼ਨ ਦੇ ਮਾਮਲੇ ਤੇ। ਇਹ ਫੈਮਿਲੀਜ਼ ਲਈ ਜਸਵੰਤ ਸਿੰਘ ਖਾਲੜਾ ਜੀ ਦੇ ਡਾਕੂਮੈਂਟ ਸਿਰਫ ਕਾਗਜ਼ ਨਹੀਂ ਸਨ, ਇਹ ਪਹਿਲੀ ਵਾਰ ਉਮੀਦ ਬਣ ਕੇ ਸਾਹਮਣੇ ਆਏ ਸਨ। ਫਿਰ 2003 ਤੋਂ 2005 ਦੇ ਵਿਚਕਾਰ CBI ਆਪਣੀ ਸਪਲੀਮੈਂਟਰੀ ਰਿਪੋਰਟਸ ਫਾਈਲ ਕਰਦੀ ਹੈ ਅਤੇ ਜਦੋਂ 6 ਅਗਸਤ 2005 ਵਿੱਚ ਆਊਟਲੁੱਕ ਇੰਡੀਆ ਇਹ ਡਿਟੇਲਡ ਰਿਪੋਰਟਸ ਛਾਪਦੀ ਹੈ ਤਾਂ ਜਾ ਕੇ ਪੂਰੇ ਦੇਸ਼ ਦੇ ਸਾਹਮਣੇ 2097 ਗੈਰ ਕਾਨੂੰਨੀ ਸੰਸਕਾਰਾਂ ਦਾ ਸੱਚ ਸਾਹਮਣੇ ਆਉਂਦਾ ਹੈ। ਇਸ ਲੰਬੀ ਕਾਨੂੰਨੀ ਲੜਾਈ ਦਾ ਸਭ ਤੋਂ ਵੱਡਾ ਨਤੀਜਾ ਇਹ ਨਿਕਲਿਆ ਕਿ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ 1500 ਤੋਂ ਜ਼ਿਆਦਾ ਫੈਮਿਲੀਜ਼ ਨੂੰ ਕੰਪਨਸੇਸ਼ਨ ਦੇਣ ਦਾ ਆਰਡਰ ਦਿੱਤਾ। ਦੋਸਤੋ, ਇੱਥੇ ਪੈਸੇ ਦੇਣਾ ਇਹ ਗੱਲ ਦਾ ਆਫੀਸ਼ੀਅਲ ਸਬੂਤ ਬਣ ਗਿਆ ਕਿ ਸਿਸਟਮ ਤੋਂ ਗਲਤੀ ਹੋਈ ਹੈ। ਮੁਆਵਜ਼ਾ ਦੇਣਾ ਇਹ ਗੱਲ ਦਾ ਸਬੂਤ ਬਣ ਗਿਆ ਕਿ ਜਿਨ੍ਹਾਂ ਲਾਸ਼ਾਂ ਨੂੰ ਲਾਵਾਰਿਸ ਕਹਿ ਕੇ ਸਾੜ ਦਿੱਤਾ ਗਿਆ ਸੀ ਉਹਨਾਂ ਦਾ ਰਿਸ਼ਤਾ ਉਹਨਾਂ ਫੈਮਿਲੀਜ਼ ਨਾਲ ਹੀ ਸੀ। ਫਿਰ ਨਵੰਬਰ 2005 ਵਿੱਚ ਸਪੈਸ਼ਲ CBI ਕੋਰਟ ਨੇ ਖਾਲੜਾ ਜੀ ਦੇ ਅਗਵਾ ਅਤੇ ਮਰਡਰ ਕੇਸ ਵਿੱਚ 6 ਪੰਜਾਬ ਪੁਲਿਸ ਅਫਸਰ ਨੂੰ ਕਨਵਿਕਟ ਕਰਦੀ ਹੈ, ਜਿਨ੍ਹਾਂ ਵਿੱਚੋਂ 5 ਅਫਸਰ ਸਤਨਾਮ ਸਿੰਘ, ਸੁਰਿੰਦਰਪਾਲ ਸਿੰਘ, ਜਸਬੀਰ ਸਿੰਘ, ਪ੍ਰਿਥਪਾਲ ਸਿੰਘ ਅਤੇ ਜਸਪਾਲ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਇਸ ਕੇਸ ਵਿੱਚ ਕੁਝ ਸੀਨੀਅਰ ਅਫਸਰ ਦੇ ਨਾਮ ਵੀ ਸਾਹਮਣੇ ਆਏ ਸਨ। ਫਾਰਮਰ SSP ਅਜੀਤ ਸਿੰਘ ਸੰਧੂ ਨੂੰ ਕਿਡਨੈਪਿੰਗ ਕਨਸਪੀਰੇਸੀ ਵਿੱਚ ਮੇਨ ਰੋਲ ਲਈ ਵੇਖਿਆ ਗਿਆ ਸੀ, ਪਰ 1997 ਵਿੱਚ ਟ੍ਰਾਇਲ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਆਫੀਸ਼ੀਅਲ ਤੌਰ ਤੇ ਸੁਸਾਈਡ ਕਿਹਾ ਜਾਂਦਾ ਹੈ ਅਤੇ ਪੰਜਾਬ ਪੁਲਿਸ ਦੇ DGP KPS ਗਿੱਲ ਤੇ ਵੀ ਜੋ ਇਲਜ਼ਾਮ ਲੱਗੇ ਸਨ ਉਹ ਕਦੇ ਵੀ ਕ੍ਰਿਮੀਨਲ ਚਾਰजेस ਤੱਕ ਨਹੀਂ ਪਹੁੰਚਦੇ, ਉਹਨਾਂ ਨੂੰ ਕਦੇ ਵੀ ਫਾਰਮਲੀ ਚਾਰਜ ਨਹੀਂ ਕੀਤਾ ਜਾਂਦਾ। 2015 ਵਿੱਚ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ ਬਿਨਾਂ ਕਿਸੇ ਜਵਾਬ ਦੇ, ਬਿਨਾਂ ਕਿਸੇ ਮੁਕੱਦਮੇ ਦੇ। ਪਰ ਦੋਨਾਂ ਦੇ ਮਾਮਲਿਆਂ ਵਿੱਚ ਸਵਾਲ ਅੱਜ ਵੀ ਜ਼ਿੰਦਾ ਨੇ। ਦੋਸਤੋ, ਬਹੁਤ ਸਾਰੇ ਲੋਕਾਂ ਨੂੰ ਅੱਜ ਵੀ ਇਨਸਾਫ ਨਹੀਂ ਮਿਲਿਆ।
ਅੱਜ ਵੀ ਕਈ ਪਰਿਵਾਰ ਉਡੀਕ ਕਰ ਰਹੇ ਹਨ। ਕੰਪਨਸੇਸ਼ਨ ਕਿਸੇ ਲਈ ਵੀ ਖੁਸ਼ੀ ਨਹੀਂ ਲੈ ਕੇ ਆਇਆ, ਕਿਉਂਕਿ ਉਹਨਾਂ ਦੇ ਆਪਣੇ ਬਿਨਾਂ ਕਿਸੇ ਵਜ੍ਹਾ, ਬਿਨਾਂ ਕਿਸੇ ਦੋਸ਼ ਦੇ ਬੇਦਿਲੀ ਨਾਲ ਮਿਟਾ ਦਿੱਤੇ ਗਏ ਸਨ। ਘੱਟੋ ਘੱਟ ਡੈਥ ਸਰਟੀਫਿਕੇਟ ਤਾਂ ਅਵੇਲੇਬਲ ਹੋਣੇ ਚਾਹੀਦੇ ਆ ਨਾ, ਕਿ ਬੱਚੇ ਕੁਛ ਨਾ ਕੁਛ ਕਰ ਸਕਣ ਅੱਗੇ। ਜਸਵੰਤ ਸਿੰਘ ਖਾਲੜਾ ਜੀ ਕੋਲ ਸਿਰਫ ਰਿਕਾਰਡ ਸਨ ਤੇ ਸੰਸਕਾਰ ਹੋਏ ਲੋਕਾਂ ਦੀ ਲਿਸਟ ਸੀ, ਪਰ ਹੋਰ ਪਤਾ ਨਹੀਂ ਕਿੰਨੀਆਂ ਲਾਸ਼ਾਂ ਦਰਿਆ ਵਿੱਚ ਸੁੱਟੀਆਂ ਗਈਆਂ, ਕਿੰਨੇ ਘਰ ਟੁੱਟੇ, ਕਿੰਨੇ ਸੁਪਨੇ ਬਰਬਾਦ ਹੋਏ। ਇਹ ਸੱਚਾਈ, ਇਹ ਦੁੱਖ, ਇਹ ਖੋਈਆਂ ਜ਼ਿੰਦਗੀਆਂ ਇਹ ਕਦੇ ਵੀ ਭੁਲਾਈਆਂ ਨਹੀਂ ਜਾ ਸਕਦੀਆਂ। ਕਿ ਹਜ਼ਾਰਾਂ ਮਾਵਾਂ ਆਪਣੇ ਪੁੱਤਾਂ ਨੂੰ ਉਡੀਕ ਰਹੀਆਂ ਨੇ, ਚਾਹੇ ਕਈਆਂ ਨੂੰ ਪਤਾ ਹੈ ਕਿ ਪੁੱਤ ਹੁਣ ਇਸ ਦੁਨੀਆ ਤੇ ਜਰਵਾਣਿਆ ਨਹੀਂ ਛੱਡਿਆ, ਪਰ ਮਾਂ ਦਾ ਦਿਲ ਐਸਾ ਹੁੰਦਾ ਹੈ ਕਿ ਉਹ ਪੁੱਤ ਦੀ ਲਾਸ਼ ਦੇਖ ਕੇ ਵੀ ਯਕੀਨ ਨਹੀਂ ਕਰਦੀ ਕਿ ਉਹਦਾ ਪੁੱਤ ਉਹਨੂੰ ਛੱਡ ਗਿਆ। ਤੇ ਜਿਨ੍ਹਾਂ ਮਾਵਾਂ ਨੇ ਆਪਣੇ ਜਾਇਆਂ ਦੀਆਂ ਲਾਸ਼ਾਂ ਵੀ ਨਹੀਂ ਸੀ ਦੇਖੀਆਂ, ਉਹ ਸਾਡੇ ਤੇ ਸਵਾਲ ਕਰ ਰਹੀਆਂ ਸੀ ਕਿ ਇੰਨਾ ਤਾਂ ਪਤਾ ਕਰ ਦਿਓ ਕਿ ਸਾਡਾ ਪੁੱਤ ਹੈ ਵੀ ਕਿ ਨਹੀਂ। ਪਰ ਯਾਦ ਰੱਖਿਓ, ਜਸਵੰਤ ਸਿੰਘ ਖਾਲੜਾ ਜੀ ਦੀ ਹਿੰਮਤ ਨੂੰ, ਉਹਨਾਂ ਦੀ ਆਵਾਜ਼ ਨੂੰ ਤੇ ਉਹਨਾਂ ਦੇ ਰਿਕਾਰਡਸ ਨੂੰ, ਜਿਨ੍ਹਾਂ ਨੇ ਸੱਚ ਸਾਹਮਣੇ ਲੈ ਕੇ ਆਂਦਾ, ਭਾਵੇਂ ਉਹ ਅੱਜ ਸਾਡੇ ਵਿੱਚ ਨਹੀਂ ਹਨ, ਪਰ ਉਹਨਾਂ ਦਾ ਸੱਚ ਅੱਜ ਵੀ ਜਿੰਦਾ ਹੈ।